प्रोग्राम का सहोता शो च एक बार फिर आप सब का निघा स्वागत है जी। प्रोग्राम की शुरुआत करांगे कैनेडा तो, कैनेडा के सूबे अंटारीओ तो। उत्थे की होया कि एक सबका भारतीय ब्यूरोक्रेट जिहड़े कि आके अंटारीओ सरकार दे विच एक अहम अहुदे ते काम कर रहे सी, उन्हां वल्लों सरकार दे नाल मोटी ठगी मारी गई सी जिस संबंधी उन्हां दे उत्ते दोष लगे गए सी। इस मामले में उन्हां दी पत्नी जिहड़ी कि उसे महकमे विच काम करती सी ते नाल दो बच्चे जिहड़े आ उन्हां नूं भी शामिल किया गया सी। हुण संजय मदान उन्होंने अंटारीओ सरकार दे नाल तकरीबन 47 मिलियन डॉलर की ठगी मारन का गुनाह कबूल कर लिया है ते अपना दोष कबूल करदिआं उन्होंने यह भी मान लिया कि जिहड़े पैसे की ठगी वजी आ उन्हां विचों 30 मिलियन तुरंत वापस किया जाऊगा ते बाकी जिहड़ा बचदा 17.5 मिलियन आ वह अगले 15 सालों के हौली हौली करके सने व्याज कनेडा अंटारीओ सरकार नूं मोड़िया जाऊगा। संजय मदान नूं इस मामले के 10 साल कैद की सज़ा सुनाई गई है जदों कि उन्हां दी पत्नी अते बच्चे जिहड़े आ इस मामले विचों हुण बाहर कढ़ दित्ते गए आ। पिछले साल संजय मदान दे उत्ते 6 चार्ज लगे सीगे जिन्हां दे विच फ्रॉड करन, ब्रीच ऑफ ट्रस्ट अते नाल दी नाल मनी लॉन्डरिंग दे इल्ज़ाम शामिल सी। हुंदा की आ कि जिहड़े अधिकारी आ खास करके भारती जां होर कंट्रीज़ चों कैनेडा आ रहे जिन्हां दे करप्ट कंट्रीज़ दे विचों मूहां नूं खून लगा होया वो इतने आके भी सख्त मेहनत नहीं करते हैं, तो जो कोई उन्होंने मौका मिलता तो कोशिश करते हैं कि जो पहला हालात बने हुए जितों आए होंगे उस तरीके दे नाल ही इतने भी ठगी ठोरी करने की कोशिश करते हैं। कैनेडा इस वेले घर बनया जिते कि बहुत सारिया थां तो बहुत सारे अजिहे मुल्कां तो लोग आ रहे हैं जिते करप्शन का पूरा बोलबाला आ, उ कुछ आके वो इतने करन दीआं कोशिशां भी करते हैं। GST का फ्रॉड कर लिया, टैक्स फ्रॉड कर लिया, लोगों के नाल धोखा कर लिया, इमीग्रेशन फ्रॉड कर लिया, ईवन सरकार के नाल फ्रॉड कर लग्या भी वह ढिल नहीं करते। संजय मदान होना के मामले के भी अजिही गल बाहर आई है पर वो फड़े गए। 47 मिलियन जिहड़ा इन्हां वल्लों पोटिया गया, सरकार तो ठगिया गया, हालांकि इन्हां दी अपनी तनखा साल की जिहड़ी आ वो तकरीबन 1,76,000 सी जिहदे विच कि बहुत वधिया गुजारा हो सकता सीगा। तकरीबन 11 मिलियन तो जिहड़े करोना की आर्थिक मदद सरकार वंड रही सी अंटारीओ सरकार, उहदे विचों 2,481 नकली खाते खोल के अपने ही खात्यां दे विच पैसे जिहड़े आ पाए गए आ। सो बड़ी कमाल की ठगी जिहड़ी कुछ होर बंदियां दे नाल रल के मारी गई। इस संबंधी एक होर शख्स आ वदान सिंह, उहदा नाम भी इस मामले विच बोलदा, उहदे उत्ते अड तरीके दे नाल चार्ज जिहड़े लगे आ उहनां दी सुनवाई भी आउण वाले मामले विच होणी आ ते उह देखदे आ कि अपना गुनाह कबूल करदा जां अदालत उहनूं सज़ा सुणाउंदी आ। सो संजय मदान नूं हथ कड़ियां ला के अज अदालत चों बाहर ले जांदा गया। इन्ने पैसे होण दे बावजूद, इन्ने कमाउण दे बावजूद, तनखाह वधिया होण दे बावजूद ठगी करदिआं इह फड़े गए आ। बदनामी जिहड़ी आ उह अड होई आ ते नाल हुण 10 साल जेल भी भुगतणी पैणी। अगली खबर वल वधीए तां कनेडा दे सूबे ब्रिटिश कोलंबिया दे विच सरी शहर दे विच पिछले साल मई महीने एक जिहड़ा सॉरी अगस्त महीने एक हादसा वापर गया सीगा। 31 अगस्त 2022 नूं एक फिल्म प्रोड्यूसर जिहड़े कि डॉक्यूमेंट्रियां बणाउंदे नौजवान मैनी अमर नूं जिहड़ा जी उह एक अपने गुआंढी दे नाल तकरारबाजी महंगी पई, उस तकरारबाजी दे विच लड़ाई दे विच मैनी अमर दे सट लगी ते उसदी मौत हो गई। हुण इस मामले दे विच उड़ीकिया जा रहा सीगा कि सज़ा की हो सकती है जां किहनूं चार्ज किया जा सकता, पर जिहड़ी जांचकर्ता टीम सी आई हिट उन्होंने जो कुछ भी मामला बना के फाइल बना के गांह BC प्रोसीक्यूशन सर्विस दिती आ जिन्होंने कि चार्ज लाने होंगे आ, उन्होंने ये कहा कि इस मामले में किसी के उत्ते भी चार्ज नहीं लाए जा सकते। सो जिहड़ी आई हिट वालों जांच की गई आ उहदे विच यह कहा गया कि एक सधारण झगड़ा सीगा, दो गुआंढियां दे विच किसी गल्लों हुई तकरार सी जिहड़ी कि बाद दे विच हिंसक हो गई अते ना चाहुंदिआं होइआं भी इस मामले दे विच जिहड़ी आ ਉਹ ਮਨੀ ਅਮਰ ਦੀ ਮੌਤ ਹੋ ਗਈ। ਸੋ ਇਸ ਵਾਸਤੇ ਕਿਸੇ ਨੂੰ ਦੋਸ਼ੀ ਠਹਿਰਾਉਣ ਵਾਸਤੇ ਜਿਹੜੀ ਦੂਜੀ ਧਿਰ ਆ ਉਹਦੇ ਵਾਸਤੇ ਸਬੂਤ ਚਾਹੀਦੇ ਆ, ਪੂਰੀ ਦਲੀਲ ਚਾਹੀਦੀ ਆ ਤਾਂ ਕਿ ਉਹਨੂੰ ਸਜ਼ਾ ਕੀਤੀ ਜਾ ਸਕੇ, ਅਤੇ ਇਸ ਮਾਮਲੇ ਦੇ ਵਿੱਚ ਸਬੂਤਾਂ ਦੀ ਦਲੀਲਾਂ ਦੀ ਬੜੀ ਘਾਟ ਆ, ਇਸ ਕਾਰਨ ਇਹ ਮੁਕੱਦਮਾ ਗਾਂਹ ਚਲਾਇਆ ਨਹੀਂ ਜਾ ਸਕਦਾ ਅਤੇ ਇਹਦੇ ਵਿੱਚ ਇਹ ਸਾਬਤ ਨਹੀਂ ਕੀਤਾ ਜਾ ਸਕਦਾ ਕਿ ਜਿਹੜਾ ਵਿਅਕਤੀ ਜਿਹਦੇ ਹੱਥੋਂ ਇਹ ਸਾਰਾ ਕੁਛ ਹੋਇਆ ਉਹਦੀ ਇਹ ਮਨਸ਼ਾ ਸੀਗੀ, ਉਹਦਾ ਇਹ ਕੁਛ ਮਕਸਦ ਸੀਗਾ ਵੀ ਉਹਨੇ ਕਤਲ ਕਰਨਾ, ਕੋਈ ਵੀ ਉਹਦਾ ਮਨਸ਼ਾ ਜਿਹੜਾ ਇਸ ਵਿੱਚੋਂ ਨਹੀਂ ਲੱਭਿਆ, ਸਬੂਤ ਦਲੀਲ ਜਿਹੜੇ ਉਹ ਪੇਸ਼ ਨਹੀਂ ਕਰਦੇ ਗੱਲ ਨੂੰ ਕਿ ਉਸਨੂੰ ਚਾਰਜ ਕੀਤਾ ਜਾਣਾ ਚਾਹੀਦਾ। ਸੋ ਇੱਕ ਸਰੀ ਦੇ ਹੀ ਜਿਹੜੇ ਰਿਐਲਟਰ ਆ ਜਿਨ੍ਹਾਂ ਦੀ ਉਮਰ ਸ਼ਾਇਦ 50ਵਿਆਂ ਜਾਂ ਹੁਣ 60ਵਿਆਂ ਦੇ ਵਿੱਚ ਵੀ ਹੋਵੇ, ਬੜਾ ਵੱਡਾ ਨਾਮ ਆ ਉਹਨਾਂ ਦਾ, ਅਤੇ ਉਹ ਦੂਜੇ ਗੁਆਂਢੀ ਸੀਗੇ
ਅਤੇ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੇ ਉੱਤੇ ਚਾਰਜ ਨਹੀਂ ਲਾਏ ਜਾ ਰਹੇ। ਜ਼ਾਹਰ ਆ ਕਿ ਜਿਹੜਾ ਮੈਨੀ ਅਮਰ ਦਾ ਪਰਿਵਾਰ ਆ ਉਹ ਇਹ ਸਵਾਲ ਜ਼ਰੂਰ ਕਰੂਗਾ ਵੀ ਜੇਕਰ ਫਿਰ ਇਹ ਚਾਰਜ ਨਹੀਂ ਲਾਏ ਜਾ ਰਹੇ ਤਾਂ ਦੋਸ਼ੀ ਕੌਣ ਆ, ਕੀ ਇਹ ਹਾਦਸਾ ਹੀ ਸਮਝਿਆ ਜਾਊਗਾ। ਇਸ ਤਰ੍ਹਾਂ ਦੇ ਕਈ ਸਵਾਲ ਜਿਹੜੇ ਉੱਠਣੇ ਆ, ਪਰ ਹਾਲ ਦੀ ਕੜੀ BC ਪ੍ਰੋਸੀਕਿਊਸ਼ਨ ਸਰਵਿਸ ਨੇ ਇਹ ਕਹਿਤਾ ਵੀ 31 ਅਗਸਤ 2022 ਨੂੰ ਜਿਹੜੀ ਇਹ ਲੜਾਈ ਹੋਈ ਸੀਗੀ ਇਹਦੇ ਵਿੱਚ ਕਿਸੇ ਦੇ ਉੱਤੇ ਚਾਰਜ ਨਹੀਂ ਲਾ ਜਾ ਸਕਦੇ, ਕਿਉਂਕਿ ਇੱਕ ਇਹ ਇਕੱਲਾ ਕਹਿਰਾ ਇੰਸੀਡੈਂਟ ਸੀਗਾ, ਕੋਈ ਸੋਚ ਸਮਝ ਕੇ ਕੀਤਾ ਗਿਆ ਜਾਂ ਕੋਈ ਅਚਾਨਕ ਹੋਇਆ ਕਤਲ ਜਾਂ ਵਾਰਦਾਤ ਨੂੰ ਨਹੀਂ ਕਿਹਾ ਜਾ ਸਕਦਾ। ਮੈਨੀ ਅਮਰ ਦਾ ਜਿਹੜਾ ਵਿਛੋੜਾ ਆ ਵੈਸੇ ਭਾਈਚਾਰੇ ਦੇ ਵਾਸਤੇ ਬੜਾ ਦੁਖਦਾਈ ਆ, ਕਿਉਂਕਿ ਨੌਜਵਾਨ ਕਮਿਊਨਿਟੀ ਦੇ ਵਾਸਤੇ ਹਮੇਸ਼ਾ ਚੰਗਾ ਸੋਚਦਾ ਸੀਗਾ। ਗੈਂਗ ਵਾਇਲੈਂਸ ਬਾਰੇ, ਨੌਜਵਾਨਾਂ ਦੇ ਪੁੱਠੇ ਰਾਹਾਂ ਦੇ ਉੱਤੇ ਜਾਣ ਬਾਰੇ ਅਕਸਰ ਹੀ ਕੋਸ਼ਿਸ਼ ਹੁੰਦੀ ਸੀ ਵੀ ਕਿਸੇ ਨਾ ਕਿਸੇ ਤਰੀਕੇ ਨੌਜਵਾਨਾਂ ਨੂੰ, ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ। ਅ ਵਾਰੀਅਰਸ ਰਿਲੀਜਨ ਉਹਨਾਂ ਨੇ ਇੱਕ ਡਾਕੂਮੈਂਟਰੀ ਬਣਾਈ ਸੀ, ਉਸ ਤੋਂ ਬਾਅਦ ਫੁੱਟਸਟੈਪਸ ਇਨਟੂ ਗੈਂਗ ਲੈਂਡ ਇੱਕ ਡਾਕੂਮੈਂਟਰੀ ਬਣਾਈ ਸੀ। ਕੁੱਲ ਮਿਲਾ ਕੇ ਕੋਸ਼ਿਸ਼ ਇਹੀ ਹੁੰਦੀ ਸੀ ਕਿ ਕਮਿਊਨਿਟੀ ਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ। ਪਰ ਗੁਆਂਢੀ ਨਾਲ ਹੋਏ ਇੱਕ ਮੰਦਭਾਗੇ ਝਗੜੇ ਦੇ ਵਿੱਚ ਮੈਨੀ ਅਮਰ ਉਹਨਾਂ ਦੀ 31 ਅਗਸਤ 2022 ਨੂੰ ਮੌਤ ਹੋ ਗਈ ਸੀਗੀ, ਅਤੇ ਹੁਣ ਇਸ ਮਾਮਲੇ ਵਿੱਚ ਕੋਈ ਵੀ ਚਾਰਜ ਨਹੀਂ ਲਾਏ ਜਾ ਰਹੇ। ਗੱਲ ਅਮਰੀਕਾ ਦੀ ਕਰੀਏ ਤਾਂ ਅਮਰੀਕਾ ਦੇ ਵਿੱਚ ਇਹੋ ਜਿਹੀ ਗੱਲਬਾਤ ਹੋ ਰਹੀ ਹੈ ਵੀ ਇਤਿਹਾਸ ਵਿੱਚ ਕਦੀ ਹੋਈ ਨਹੀਂ, ਉੱਥੋਂ ਦੇ ਕਿਸੇ ਰਾਸ਼ਟਰਪਤੀ ਜਾਂ ਸਾਬਕਾ ਰਾਸ਼ਟਰਪਤੀ ਦੇ ਉੱਤੇ ਕਦੀ ਅਪਰਾਧਿਕ ਚਾਰਜ ਜਿਹੜੇ ਨਹੀਂ ਲੱਗੇ, ਪਰ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤੇ ਜਿਹੜੇ ਆ ਅਪਰਾਧਿਕ ਚਾਰਜ ਲੱਗੇ ਆ। ਉਹਨਾਂ ਦੇ ਉੱਤੇ ਦੋਸ਼ ਆ ਕਿ ਇੱਕ ਜਿਹੜੀ ਪੋਰਨ ਸਟਾਰ ਸੀਗੀ ਉਹਨਾਂ ਦੇ ਨਾਲ ਉਹਨਾਂ ਦੇ ਅਫੇਅਰ ਸੀਗਾ, ਸੰਬੰਧ ਸੀਗੇ, ਉਸ ਤੋਂ ਇਲਾਵਾ ਉਹਦਾ ਮੂੰਹ ਬੰਦ ਕਰਵਾਉਣ ਵਾਸਤੇ ਚੋਣਾਂ ਦੇ ਵਿੱਚ ਕੋਈ ਗੱਲ ਨਾ ਬਾਹਰ ਆ ਜਾਵੇ ਪੈਸੇ ਦਿੱਤੇ ਗਏ ਸੀ ਉਹਨੂੰ। ਸੋ ਇਸ ਮਾਮਲੇ ਸੰਬੰਧੀ ਨਿਊਯਾਰਕ ਦੀ ਮੈਨਹੈਟਨ ਜਿਹੜੀ ਹੈ ਜ਼ਿਲ੍ਹਾ ਅਟੋਰਨੀ ਦਾ ਦਫ਼ਤਰ ਆ ਉੱਥੇ ਟਰੰਪ ਜਿਹੜੇ ਆ ਪਹੁੰਚੇ ਆ। ਪਹਿਲਾਂ ਆਪਣੇ ਫਲੋਰਿਡਾ ਤੋਂ ਬੰਗਲੇ ਤੋਂ ਜਹਾਜ਼ ਰਾਹੀਂ ਨਿਊਯਾਰਕ ਪਹੁੰਚੇ ਟਰੰਪ ਟਾਵਰ ਤੋਂ, ਉਹ ਫਿਰ 8 ਗੱਡੀਆਂ ਦੇ ਕਾਫਲੇ ਦੇ ਵਿੱਚ ਉੱਥੇ ਅਟੋਰਨੀ ਦਫ਼ਤਰ ਪਹੁੰਚੇ, ਜਿੱਥੇ ਕਿ ਬਕਾਇਦਾ ਉਹਨਾਂ ਨੂੰ ਅਹਿਤਿਆਤ ਵਜੋਂ ਹਿਰਾਸਤ ਵਿੱਚ ਲਿਆ ਗਿਆ। ਸੋ ਜਿਵੇਂ ਕਾਨੂੰਨ ਆ, ਜਿਵੇਂ ਪ੍ਰੋਟੋਕਾਲ ਆ, ਉਹਦੇ ਮੁਤਾਬਕ ਉਹਨਾਂ ਨੂੰ ਹਿਰਾਸਤ ਵਿੱਚ ਲਿਆ। ਹਿਰਾਸਤ ਵਿੱਚ ਲਿਆਉਣ ਤੋਂ ਬਾਅਦ ਉਹਨਾਂ ਦੇ ਫਿੰਗਰਪ੍ਰਿੰਟ ਹੋਏ ਆ, ਤਸਵੀਰਾਂ ਖਿੱਚੀਆਂ ਗਈਆਂ, ਅਤੇ ਫਿਰ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਸੋ ਟਰੰਪ ਹੁਣੇ ਸਰੈਂਡਰ ਕਰ ਦਿੱਤਾ ਸੀਗਾ। ਸੋ ਜਦੋਂ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਤਾਂ ਉੱਥੇ ਪੇਸ਼ੀ ਜਿਹੜੀ ਆ ਸ਼ੁਰੂ ਹੋਈ ਆ। ਅਦਾਲਤ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਵੀ ਜੋ ਚਾਰਜ ਤੁਹਾਡੇ ਉੱਤੇ ਲੱਗੇ ਆ, ਕੀ ਤੁਸੀਂ ਇਹਨਾਂ ਦੋਸ਼ਾਂ ਨੂੰ ਕਬੂਲ ਕਰਦੇ ਆ? ਅਤੇ ਜਿਹੜੇ 34 ਦੇ 34 ਫੈਲਣੀ ਦੇ ਚਾਰਜਸ ਆ ਉਹਨਾਂ ਦੇ ਉੱਤੇ ਟਰੰਪ ਉਹਨਾਂ ਨੇ ਕਿਹਾ ਕਿ ਨਹੀਂ, ਉਹ ਇਹ ਜਿਹੜੇ ਦੋਸ਼ ਆ ਕਬੂਲ ਨਹੀਂ ਕਰਦੇ। ਸੋ ਬਕਾਇਦਾ ਹੁਣ ਮੁਕੱਦਮਾ ਚੱਲੂਗਾ, ਕੇਸ ਚੱਲੂਗਾ, ਗਵਾਹ ਜਿਹੜੇ ਆ ਪੇਸ਼ ਕੀਤੇ ਜਾਣਗੇ, ਦਲੀਲਾਂ ਪੇਸ਼ ਕੀਤੀਆਂ ਜਾਣਗੀਆਂ, ਸਰਕਾਰੀ ਧਿਰ ਆਪਣੇ ਵੱਲੋਂ ਜ਼ੋਰ ਲਾਊਗੀ, ਟਰੰਪ ਉਹਨਾਂ ਦੇ ਵਕੀਲ ਆਪਣੇ ਪਾਸਿਓਂ ਜ਼ੋਰ ਲਾਉਣਗੇ, ਅਤੇ ਇਹ ਮਾਮਲਾ ਜਿੰਨਾ ਚਿਰ ਵੀ ਚੱਲੂਗਾ ਬੜਾ ਦਿਲਚਸਪ ਬਣਿਆ ਰਹਿਣਾ। ਹੁਣ ਟਰੰਪ ਉਹਨਾਂ ਦੀ ਕੋਸ਼ਿਸ਼ ਆ ਵੀ ਉਹ ਅਗਲੀ ਰਾਸ਼ਟਰਪਤੀ ਦੀ ਚੋਣ ਲੜਨ, ਅਤੇ ਉਹਨਾਂ ਨੇ ਜਾਣ ਤੋਂ ਪਹਿਲਾਂ ਵੀ ਜਿਹੜਾ ਟਵਿੱਟਰ ਰਾਹੀਂ ਸੋਸ਼ਲ ਮੀਡੀਆ ਰਾਹੀਂ ਸੰਦੇਸ਼ ਦਿੱਤਾ ਆ, ਉਹਦੇ ਵਿੱਚ ਵੀ ਇਹੀ ਗੱਲ ਕਹੀ ਆ ਕਿ ਅਸੀਂ ਦੁਬਾਰਾ ਅਮਰੀਕਾ ਨੂੰ ਗ੍ਰੇਟ ਬਣਾਉਣਾ ਆ, ਮਹਾਨ ਬਣਾਉਣਾ ਆ, ਅਸੀਂ ਆਪਣਾ ਦੇਸ਼ ਜਿਹੜਾ ਵਾਪਸ ਲੈਣਾ ਆ। ਅਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੇ ਉਹਨਾਂ ਦੇ ਸਮਰਥਕ ਆ ਉਹ ਰਾਸ਼ਟਰਪਤੀ ਚੋਣ ਵਾਸਤੇ ਜਿਹੜੇ ਪੈਸੇ ਚਾਹੀਦੇ ਆ ਉਹਦੇ ਵਾਸਤੇ ਡੋਨੇਸ਼ਨ ਦੱਬ ਕੇ ਕਰਨ। ਸੋ ਅਮਰੀਕਾ ਦੇ ਇਤਿਹਾਸ ਵਿੱਚ ਇੱਕ ਨਵੇਂ ਤਰ੍ਹਾਂ ਦਾ ਮੁਕੱਦਮਾ ਸ਼ੁਰੂ ਹੋਇਆ, ਇਹਦਾ ਅੰਤ ਕਿਵੇਂ ਹੋਊਗਾ ਇਹ ਦੇਖਣ ਵਾਲੀ ਗੱਲ ਹੋਣੀ ਆ। ਪਰ ਇਸ ਸਾਰੇ ਦੇ ਦਰਮਿਆਨ ਹੋਰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਸਾਹਮਣੇ ਆਉਣਗੀਆਂ ਜਿਹੜੀਆਂ ਅਸੀਂ ਹੱਲੇ ਨਹੀਂ ਜਾਣਦੇ। ਸੋ ਟਰੰਪ ਦੀ ਨਿੱਜੀ ਜ਼ਿੰਦਗੀ ਬਾਰੇ, ਉਹਨਾਂ ਦੇ ਰਾਜਸੀ ਜੀਵਨ ਬਾਰੇ, ਕੰਮਕਾਰ ਦੇ ਤਰੀਕੇ ਬਾਰੇ, ਚੋਣ ਪ੍ਰਚਾਰ ਬਾਰੇ ਬਹੁਤ ਸਾਰਾ ਕੁਛ ਇਸ ਮਾਮਲੇ ਵਿੱਚੋਂ ਅਦਾਲਤ ਦੇ ਦੌਰਾਨ, ਕਾਰਵਾਈ ਦੇ ਦੌਰਾਨ ਖੁੱਲ੍ਹ ਕੇ ਬਾਹਰ ਆਉਣਾ ਜੀ। ਅਮਰੀਕਾ ਦੀ ਗੱਲ ਕਰੀਏ ਤਾਂ ਅਮਰੀਕਾ ਦਾ ਸੂਬਾ ਵਿਸਕੌਨਸਨ ਆ, ਵਿਸਕੌਨਸਨ ਦਾ ਸ਼ਹਿਰ ਮੈਡੀਸਨ ਆ, ਉੱਥੇ ਪਿਛਲੇ ਸਾਲ ਇੱਕ ਭਾਰਤੀ ਵਿਅਕਤੀ ਵੱਲੋਂ ਧਮਾਕਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਹੜੀਆਂ ਉੱਥੋਂ ਦੇ ਫੋਰਸਿਸ ਨੇ, ਜਸਟਿਸ ਡਿਪਾਰਟਮੈਂਟ ਆ, ਉਹ ਕਹਿੰਦੇ ਇੱਕ ਆਫਿਸ ਬਿਲਡਿੰਗ ਨੂੰ ਬੰਬ ਨਵਾਂ ਚੀਜ਼ ਦੇ ਨਾਲ ਉਡਾਉਣ ਦੀ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਮਾਮਲੇ ਦੇ ਵਿੱਚ 29 ਸਾਲਾਂ ਦੇ ਭਾਰਤੀ ਮੂਲ ਦੇ ਹਰਿਦਿੰਦੂ ਸ਼ੰਕਰ ਰੋਏ ਚੌਧਰੀ ਨੂੰ ਗ੍ਰਿਫਤਾਰ ਕੀਤਾ ਗਿਆ ਆ, ਹਿਰਾਸਤ ਵਿੱਚ ਲਿਆ ਗਿਆ ਆ, ਅਤੇ ਉਹਦੇ 'ਤੇ ਚਾਰਜ ਇਹ ਲਾਏ ਗਏ ਆ ਕਿ ਉਹਨੇ ਇੱਕ ਆਫਿਸ ਦੀ ਬਿਲਡਿੰਗ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ, ਇੱਕ ਧਮਾਕਾ ਨਵਾਂ ਚੀਜ਼ ਜਿਹੜੀ ਆ ਉਹ ਬਣਾ ਕੇ ਉਹਨੂੰ ਉਡਾਉਣਾ ਚਾਹਿਆ। ਹੋਇਆ ਇਸ ਤਰੀਕੇ ਕਿ ਮਈ 2022 ਦੇ ਵਿੱਚ ਇੱਕ ਸਰਕਾਰ ਜਿਹੜਾ ਆਫਿਸ ਬਿਲਡਿੰਗ ਸੀਗੀ ਉਹਨੂੰ ਅੱਗ ਲਾਉਣ ਦੀ, ਧਮਾਕੇ ਨਾਲ ਉਡਾਉਣ ਦੀ ਕੋਸ਼ਿਸ਼ ਜਿਹੜੀ ਆ ਹੋਈ ਆ, ਪਰ ਪੁਲਿਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹ ਕੰਮ ਕਿਹਦਾ ਆ। ਉਸ ਤੋਂ ਬਾਅਦ ਜਿਹੜੇ ਮੌਕਾ ਵਾਰਦਾਤ ਤੋਂ DNA ਦੇ ਸੈਂਪਲ ਮਿਲੇ ਉਹਨਾਂ ਦੇ ਆਧਾਰ ਦੇ ਉੱਤੇ ਪੁਲਿਸ ਦੀ ਜਾਂਚ ਚੱਲ ਰਹੀ ਸੀਗੀ, ਅਤੇ ਜਦੋਂ ਉਹਨਾਂ ਨੂੰ ਸ਼ੱਕ ਹੋਇਆ March 2023 ਦੇ ਵਿੱਚ ਇਸ ਕੰਮ ਦੇ ਪਿੱਛੇ ਰੋਏ ਚੌਧਰੀ ਦਾ ਹੱਥ ਹੋ ਸਕਦਾ ਆ, ਫਿਰ ਰੋਏ ਚੌਧਰੀ ਦੇ
DNA ਦੇ ਸੈਂਪਲ ਲਏ ਗਏ ਤੇ ਜਦੋਂ ਉਹ DNA ਸੈਂਪਲਸ ਨੂੰ ਮੈਚ ਕੀਤਾ ਗਿਆ ਜਿਹੜੇ DNA ਦੇ ਸੈਂਪਲਸ ਮੌਕਾ ਵਾਰਦਾਤ ਤੋਂ ਮਿਲੇ ਸੀ ਤਾਂ ਉਹ ਆਪਸ ਵਿੱਚ ਮੈਚ ਕਰ ਗਏ ਜਿੱਥੋਂ ਪਤਾ ਲੱਗਾ ਕਿ ਇਹੀ ਵਿਅਕਤੀ ਉੱਥੇ ਮੌਜੂਦ ਹੋ ਸਕਦਾ ਸੋ ਇਸ ਫੋਰੈਂਸਿਕ ਐਵੀਡੈਂਸ ਦੇ ਆਧਾਰ ਦੇ ਉੱਤੇ ਰੋਏ ਚੌਧਰੀ ਨੂੰ ਚਾਰਜ ਕੀਤਾ ਗਿਆ ਆ ਉਹਨਾਂ ਨੂੰ ਬੋਸਟਨ ਦੇ ਲੋਗਨ ਇੰਟਰਨੈਸ਼ਨਲ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਹੁਣ ਉਹਨਾਂ ਦੇ ਉੱਤੇ ਇਸ ਸੰਬੰਧੀ ਮੁਕੱਦਮਾ ਚਲਾਇਆ ਜਾਣਾ ਜੇਕਰ ਰੋਏ ਚੌਧਰੀ ਇਸ ਮਾਮਲੇ ਵਿੱਚ ਦੋਸ਼ੀ ਕਰਾਰ ਦੇ ਦਿੱਤੇ ਜਾਂਦੇ ਆ ਤਾਂ ਉਹਨਾਂ ਨੂੰ ਘੱਟੋ ਘੱਟ 5 ਸਾਲ ਜਾਂ ਵੱਧ ਤੋਂ ਵੱਧ 20 ਸਾਲ ਦੀ ਸਜ਼ਾ ਸੁਣਾਈ ਜਾ ਸਕਦੀ ਗੱਲ ਭਾਰਤ ਦੇ ਨਾਲ ਰਿਲੇਟਡ ਕਰੀਏ ਤਾਂ ਚੀਨ ਜਿਹੜਾ ਆ ਆਪਣੀ ਕੂਟਨੀਤੀ ਦੇ ਰਾਹੀਂ ਹੌਲੀ ਹੌਲੀ ਵਧਣ ਦੀ ਨੀਤੀ ਦੇ ਰਾਹੀਂ ਭਾਰਤੀ ਖਿੱਤਿਆਂ ਦੇ ਉੱਤੇ ਕਬਜ਼ਾ ਜਿਹੜਾ ਆ ਦੱਸਣਾ ਆਪਣਾ ਬਰਕਰਾਰ ਰੱਖਿਆ ਹੋਇਆ ਬੜੀ ਕਮਾਲ ਦੀ ਗੱਲ ਹੈ ਕਿ ਜਦੋਂ ਭਾਰਤ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਆ ਖਾਸ ਕਰਕੇ ਪੰਜਾਬ ਨਾਲ ਰਿਲੇਟਡ ਗੱਲ ਹੁੰਦੀ ਆ ਤਾਂ ਭਾਰਤ ਸਰਕਾਰ ਜਿਹੜੀ ਆ ਉਹ ਵੀ ਬਹੁਤ ਉੱਚੀ ਉੱਚੀ ਕੂਕਦੀ ਆ ਪੰਜਾਬ ਨੂੰ ਬਦਨਾਮ ਕਰਦੀ ਆ ਕਿਹਾ ਜਾਂਦਾ ਕਿ ਦੇਸ਼ ਦੇ ਟੁੱਟੇ ਨਹੀਂ ਹੋਣ ਦਿੱਤੇ ਜਾਣਗੇ ਇਹ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਆ ਅਸੀਂ ਜਿਹੜਾ ਆ ਉਹ ਬੋਲਣ ਦੀ ਆਜ਼ਾਦੀ ਦੇ ਉੱਤੇ ਵੀ ਰੋਕ ਲਾਉਣੀ ਆ ਵੀ ਆਹ ਗੱਲ ਕਹਿਣ ਦੇਣੀ ਆ ਆਹ ਨਹੀਂ ਕਹਿਣ ਦੇਣੀ ਹੈਗੀ ਪਰ ਚੀਨ ਵਰਗਾ ਮੁਲਕ ਭਾਰਤ ਦੀ ਹੱਦ ਦੇ ਵਿੱਚ ਅੰਦਰ ਆ ਕੇ ਅਰੁਣਾਚਲ ਪ੍ਰਦੇਸ਼ ਦੀਆਂ ਕੁਝ ਥਾਵਾਂ ਦੇ ਨਾਂ ਬਦਲ ਕੇ ਰੱਖ ਗਿਆ ਜੀ ਸੋ ਇਸ ਤਰੀਕੇ ਨਾਲ ਹੈ ਜਿਵੇਂ ਕੈਨੇਡਾ ਜਾ ਕੇ ਅਮਰੀਕਾ ਦੇ ਸ਼ਹਿਰਾਂ ਦੇ ਨਾਂ ਬਦਲ ਦੇਵੇ ਅਮਰੀਕਾ ਆਣ ਕੇ ਕੈਨੇਡਾ ਦੇ ਸ਼ਹਿਰਾਂ ਦੇ ਨਾਂ ਬਦਲ ਦੇਵੇ ਸੋ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਹਿਲੀ ਵਾਰੀ 2017 'ਚ ਹੋਇਆ ਸੀਗਾ ਜਦੋਂ 6 ਸ਼ਹਿਰਾਂ ਦੇ ਨਾਂ ਜਿਹੜੇ ਆ ਜੀ ਉਹ ਚੀਨ ਨੇ ਬਦਲ ਦਿੱਤੇ ਸੀਗੇ ਉਸ ਤੋਂ ਬਾਅਦ 15 ਹੋਰ ਥਾਵਾਂ ਦੇ ਨਾਂ 2021 ਦੇ ਵਿੱਚ ਬਦਲੇ ਗਏ ਅਤੇ ਹੁਣ ਇੱਕ ਵਾਰੀ ਫਿਰ ਜਿਹੜੀ 11 ਹੋਰ ਲੋਕੇਸ਼ਨਸ ਨੇ ਥਾਵਾਂ ਨੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਉਹਨਾਂ ਦਾ ਨਾਮਕਰਨ ਚੀਨ ਨੇ ਆਪਣੇ ਮੁਤਾਬਕ ਕਰ ਦਿੱਤਾ ਕਿਉਂਕਿ ਚੀਨ ਦਾ ਇਹ ਦਾਅਵਾ ਹੈ ਕਿ ਅਰੁਣਾਚਲ ਪ੍ਰਦੇਸ਼ ਚੀਨ ਦਾ ਹੀ ਇਲਾਕਾ ਆ ਅਤੇ ਉਹਨਾਂ ਦਾ ਇਹ ਕਹਿਣਾ ਆ ਕਿ ਅਰੁਣਾਚਲ ਪ੍ਰਦੇਸ਼ ਦੇ ਲੋਕਾਂ ਨੂੰ ਪਾਸਪੋਰਟ ਦੀ ਲੋੜ ਨਹੀਂ ਜਦੋਂ ਮਰਜ਼ੀ ਉਹ ਚੀਨ ਆ ਸਕਦੇ ਆ ਜਾ ਸਕਦੇ ਆ ਕਿਉਂਕਿ ਉਹ ਚੀਨ ਦੇ ਨਾਗਰਿਕ ਆ ਭਾਰਤ ਦੇ ਨਾਗਰਿਕ ਨਹੀਂ ਹੈਗੇ ਭਾਰਤ ਇਸ ਗੱਲ ਨੂੰ ਲੈ ਕੇ ਲਗਾਤਾਰ ਇਤਰਾਜ਼ ਚਾਹੁੰਦਾ ਆ ਪਰ ਜਦੋਂ ਮੂਹਰੇ ਤਕੜੀ ਧਿਰ ਹੋਵੇ ਤਾਂ ਉਸ ਲਹਿਜੇ ਦੇ ਵਿੱਚ ਗੱਲ ਨਹੀਂ ਕੀਤੀ ਜਾਂਦੀ ਜਿੱਥੇ ਕਿ ਬਾਕੀਆਂ ਨਾਲ ਕੀਤੀ ਜਾਂਦੀ ਆ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਜਦੋਂ ਇਹੋ ਜਿਹੀ ਗੱਲ ਪੰਜਾਬੀ ਕਰਦੇ ਆ ਨਾਵਾਂ ਦੀ ਰਾਜਨੀਤੀ ਚੱਲਦੀ ਆ ਜਾਂ ਆਪਣੇ ਹੱਕਾਂ ਦੀ ਗੱਲ ਉਹ ਮੰਗਦੇ ਆ ਤਾਂ ਹਰੇਕ 15-20 ਸਾਲ ਬਾਅਦ 500-700 ਮੁੰਡਾ ਮਾਰ ਦਿੱਤਾ ਜਾਂਦਾ ਜਾਂ ਚੱਕ ਕੇ ਜੇਲ੍ਹਾਂ ਦੇ ਵਿੱਚ ਦੇ ਦਿੱਤਾ ਜਾਂਦਾ ਜਿਨ੍ਹਾਂ ਨੇ ਕਿ ਅੱਗੇ ਜਾ ਕੇ ਕਿਤੇ ਲੀਡ ਕਰਨਾ ਹੁੰਦਾ ਆ ਹੁਣ ਜਦੋਂ ਚੀਨ ਜਿਹੜੀ ਇਹ ਗੱਲ ਕਰ ਰਿਹਾ ਕਿ ਭਾਰਤ ਦੀ ਹੱਦ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰ ਰਿਹਾ ਭਾਰਤ ਦੇ ਸ਼ਹਿਰਾਂ ਦੇ ਨਾਂ ਬਦਲੇ ਜਾ ਰਹੇ ਆ ਅਤੇ ਉੱਥੇ ਨਾ ਤਾਂ ਹੁਣ ਭਾਰਤੀ ਹਾਕਮ ਕੁਝ ਬੋਲ ਰਹੇ ਆ ਨਾ ਹੀ ਗੋਦੀ ਮੀਡੀਆ ਜਿਹੜਾ ਆ ਕਿੱਲ ਕਿੱਲ ਕੇ ਉੱਭਰ ਉੱਭਰ ਕੇ ਗੱਲਾਂ ਕਰਦਾ ਹੁੰਦਾ ਉਹੀ ਕੁਛ ਬੋਲ ਰਿਹਾ ਸਾਰੇ ਪਾਸੇ ਜਿੱਦਾਂ ਜੀ ਵੀ ਐਨ ਚੁੱਪ ਚਾਂਦ ਛਾਈ ਹੋਈ ਆ ਸੁਸਰੀ ਵਾਂਗੂ ਸੁੱਤੇ ਪਏ ਆ ਸਾਰੇ ਸੋ ਬੜੀ ਕਮਾਲ ਦੀ ਗੱਲ ਹੈ ਕਿ ਜਦੋਂ ਬਾਹਰਲੇ ਮੀਡੀਏ ਵੱਲੋਂ ਭਾਰਤ ਨੂੰ ਇਹ ਗੱਲ ਪੁੱਛੀ ਗਈ ਕਿ ਚੀਨ ਤੁਹਾਡੀ ਹੱਦ ਦੇ ਵਿੱਚ ਆ ਕੇ ਤੁਹਾਡੇ ਜਿਹੜੇ ਆ ਥਾਂ ਦੇ ਨਾਂ ਬਦਲ ਗਿਆ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਤਾਂ ਭਾਰਤ ਦੀ ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਆ ਉਹਨਾਂ ਵੱਲੋਂ ਇੰਨੀ ਗੱਲ ਕਹੀ ਗਈ ਕਿ ਸਾਡੇ ਕੋਲ ਰਿਪੋਰਟਾਂ ਪਹੁੰਚੀਆਂ ਆ ਅਤੇ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ ਵੀ ਚੀਨ ਨੇ ਇੱਦਾਂ ਕੀਤੀ ਆ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਅਰੁਣਾਚਲ ਪ੍ਰਦੇਸ਼ ਸਾਡਾ ਜਿਹੜਾ ਟੁੱਟ ਅੰਗ ਆ ਅਤੇ ਸਾਡਾ ਹੀ ਅੰਗ ਰਹਿਣਾ ਆ ਨਾਂ ਬਦਲਣ ਦੇ ਨਾਲ ਹਕੀਕਤ ਸੱਚਾਈ ਨਹੀਂ ਕਹਿੰਦੇ ਬਦਲ ਜਾਂਦੀ ਸੋ ਇਹੀ ਜਦੋਂ ਗੱਲਾਂ ਪੰਜਾਬ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਹੁੰਦੀਆਂ ਉਦੋਂ ਮਾੜੀ ਜਿਹੀ ਗੱਲ ਦੇ ਨਾਲ ਵੀ ਸੱਚਾਈ ਬਦਲ ਜਾਂਦੀ ਆ ਥੋੜ੍ਹੀ ਜਿਹੀ ਆਪਣੇ ਹੱਕ ਦੀ ਗੱਲ ਕਰਨ ਦੇ ਨਾਲ ਵੀ ਦੇਸ਼ ਟੁੱਟਣ ਲੱਗਦਾ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਹੋ ਜਾਂਦਾ ਆ ਪਰ ਹੁਣ ਇੱਥੇ ਸ਼ਰੇਆਮ ਚੀਨ ਆ ਕੇ ਘਰ ਦੇ ਵਿੱਚ ਆ ਕੇ ਨਾਂ ਤੁਹਾਡੇ ਬਦਲ ਗਿਆ ਹੁਣ ਕਹਿੰਦੇ ਵੀ ਇਹ ਕਹਿਣ ਨਾਲ ਕੀ ਹੁੰਦਾ ਆ ਵੀ ਇਹ ਤਾਂ ਕਹਿਣ ਨਾਲ ਥੋੜ੍ਹੀ ਹਕੀਕਤ ਕੁਝ ਬਦਲ ਜਾਂਦੀ ਆ ਸੋ ਇਹ ਜਿਹੜਾ ਆ ਜੀ ਇਹ ਦੋਹਰਾ ਵਰਤਾਰਾ ਸ਼ਰੇਆਮ ਦਿਸ ਰਿਹਾ ਵੀ ਜਦੋਂ ਮੂਹਰੇ ਤਕੜੀ ਧਿਰ ਹੋਵੇ ਉੱਥੇ ਫਿਰ ਜੀ ਜੀ ਕੀਤਾ ਜਾਂਦਾ ਆ ਅਤੇ ਬਿਲਕੁਲ ਵੀ ਉਹਨਾਂ ਦੇ ਮੂਹਰੇ ਕੋਈ ਘੁਰਕੀ ਤੱਕ ਨਹੀਂ ਮਾਰੀ ਜਾਂਦੀ ਅਤੇ ਜਿੱਥੇ ਮਾੜੀ ਧਿਰ ਹੋਵੇ ਆਪਣੇ ਲੋਕ ਹੋਣ ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਲਿਜਾ ਕੇ NSA UAPA ਲਾ ਕੇ ਇੱਦਾਂ ਬਣਾ ਦਿੱਤਾ ਜਾਂਦਾ ਵੀ ਪੰਜਾਬ ਤਾਂ ਚੱਲਾ ਸੀਗਾ ਜੀ ਅਸੀਂ ਮਸੀਂ ਬਚਾ ਲਿਆ ਨਹੀਂ ਤਾਂ ਪੰਜਾਬ ਤਾਂ ਪਤਾ ਨਹੀਂ ਪਾਕਿਸਤਾਨ ਨੇ ਲੈ ਜਾਣਾ ਸੀਗਾ ਪਤਾ ਨਹੀਂ ਇਹਨਾਂ ਨੇ ਖੁਦ ਖਾਲਿਸਤਾਨ ਬਣਾ ਲੈਣਾ ਸੀਗਾ ਬੜਾ ਜ਼ੋਰ ਲਾ ਕੇ ਅਸੀਂ ਬਚਾਇਆ ਅਤੇ ਉਦੋਂ ਫਿਰ ਗੋਦੀ ਮੀਡੀਆ ਅਤੇ ਬਹੁ ਗਿਣਤੀ ਦਾ ਵੱਡਾ ਹਿੱਸਾ ਜਿਹੜਾ ਆ ਉਹ ਇਹੋ ਜਿਹਾ ਰਾਮ ਰੌਲਾ ਪਾਉਣ ਦੇ ਵਿੱਚ ਪੂਰਾ ਮਸਰੂਫ ਹੁੰਦਾ ਆ ਅਤੇ ਮੂਹਰੇ ਲਾ ਕੇ ਮੂਹਰੀ ਰੋਲ ਨਿਭਾਉਂਦਾ ਜੀ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਆ ਅੱਜ ਖੁਦ ਭਗਵੰਤ ਮਾਨ ਉਹਨਾਂ ਨੇ ਟਵੀਟ ਕੀਤਾ ਕਿ ਜਿਹੜੀਆਂ ਅਦਾਲਤ ਦੇ ਵਿੱਚ ਪਿਛਲੇ 5 ਸਾਲ ਤੋਂ ਪਈਆਂ ਸੀਲਬੰਦ ਰਿਪੋਰਟਾਂ ਆ ਉਹ ਖੋਲ੍ਹੀਆਂ ਜਾ ਰਹੀਆਂ ਉਹਨਾਂ ਵਿੱਚੋਂ 3 ਰਿਪੋਰਟਾਂ ਖੋਲ੍ਹਣ ਦੀ ਗੱਲ ਜਿਹੜੀ ਆ ਉਹ ਭਗਵੰਤ ਮਾਨ ਉਹਨਾਂ ਨੇ ਮੰਨੀ ਆ ਕਿ ਰਿਪੋਰਟਾਂ ਖੁੱਲ੍ਹ ਕੇ ਮੁੱਖ ਮੰਤਰੀ ਦਫ਼ਤਰ ਆ ਚੁੱਕੀਆਂ ਅਤੇ ਇਸ ਸੰਬੰਧੀ ਹੁਣ ਅਗਾਂਹ ਜਿਹੜੀ ਕਾਰਵਾਈ ਆ ਉਹ ਕੀਤੀ ਜਾਊਗੀ ਇਸ ਦਾ ਸਿਹਰਾ ਬਲਵਿੰਦਰ ਸਿੱਖੋਂ ਸਾਬਕਾ DSP ਸਰ ਜਾਂਦਾ ਜਿਨ੍ਹਾਂ ਨੇ ਕਿ ਲਗਾਤਾਰ ਮੀਡੀਆ ਦੇ ਵਿੱਚ ਆ ਕੇ ਲੋਕਾਂ ਦੇ ਵਿੱਚ ਆ ਕੇ ਮੁੱਦਾ ਚੁੱਕਿਆ ਉਸ ਤੋਂ ਬਾਅਦ ਭਗਵੰਤ ਮਾਨ ਸਰਕਾਰ ਦੇ ਉੱਤੇ ਇੰਨਾ ਪ੍ਰੈਸ਼ਰ ਬਣਿਆ ਕਿ ਉਹਨਾਂ ਨੂੰ ਇਹ ਕਰਨਾ ਪੈਣਾ ਸੀਗਾ ਕਿਉਂਕਿ ਉਹਨਾਂ ਨੇ ਜਿਹੜੇ ਨਾਂ ਸੀ ਰਿਪੋਰਟਾਂ ਦੇ ਵਿੱਚ ਉਹੀ ਜ਼ਾਹਰ ਕਰ ਦਿੱਤੇ ਉਹਨਾਂ ਨੇ ਬਕਾਇਦਾ ਪੰਜਾਬ ਦੇ ਦੋ ਸਾਬਕਾ DGP ਦਾ ਨਾਂ ਲਿਆ ਇੱਕ ਸਾਬਕਾ ਮੁੱਖ ਮੰਤਰੀ
एक साबका मुख्यमंत्री दे सलाहकार, इस तों इलावा अकाली सरकार वेले दे जिहड़े लोक आ उहनां दे नां विच नशा तस्करां दे नां जिहड़े आ शामिल सीगे। भगवंत मान सरकार चिरां तों कहिंदी आ रही सी वी चाहे कोई होवे असीं नशे मामले दे विच किसे नूं बख्शणा नहीं हैगा। हुण तां है ही विरोधी सी, पर साल पूरा हो जाण दे बावजूद भी इह सीलबंद रिपोर्टां खोलियां नहीं सी जा रहियां जिहड़ियां कि अदालत दे विच हाई कोर्ट दे विच पईआं सीगियां। हुण भगवंत मान उन्होंने यह दावा किया कि रिपोर्टां 3 खुल चुकियां, बाकी भी खुल जाणगियां। सो उम्मीद जाहिर की जा रही है कि आने वाले दिनों के जनतक भी कीतियां जाणगियां। सो जेकर जनतक हो जांदियां आ जिहड़ियां कि करनियां बनदियां आ, तां जिहड़े चाहे अकाली सरकार वेले दे आ, चाहे कांग्रेस सरकार वेले दे आ, चाहे हुण किसी पार्टी दे अंग आ, जिन्हां जिन्हां ने भी पंजाब दे विच इह ड्रग की महामारी फैलाई आ, जिन्हां दे नां उस रिपोर्ट दे विच शामिल आ, चाहे वह जज ने, चाहे पुलिस वाले आ, चाहे सियासतदान ने, चाहे वह नशा तस्कर ने, चाहे कनेडा अमरीका वाले आ, चाहे पंजाब वाले आ, वह बाहर आने चाहिए ता कि पता लगे भी पंजाब की नशे में बर्बादी करन दे विच वड्डा हाथ जिहड़ा किहनां दा आ। सो ये हुण रिपोर्ट जनतक कदों की जाती है इस संबंधी पूरा इंतजार रहना आ। पिछले 5 साल तो रिपोर्टां लटक रही सीगियां, कांग्रेस सरकार ने भी उन्हें कार्रवाई नहीं की सी, आम आदमी पार्टी सरकार बनी भी साल हो गया, ये भी चुप चाप वक्त लंघा रहे थे। पर बलविंदर सिखों साबका DSP वालों जिहड़े खड़े पाणियां दे विच वट्टा मार के जिहड़ी पैदा की हलचल आ, उहदा इह सिट्टा निकलिया कि लोगों के गल गई आ, लोगों को पता लग्या भी सरकार जिहड़ी अदालत आ उह ना जनतक नहीं कर रही, तो हुण मजबूरी वास्ते सारा कुछ करना पैना आ। आने वाले दिनों में वड्डे वड्डे नावां दे खुलासे हो सकते आ, तो आस आ उम्मीद की जा सकती है कि जे ना जनतक होंदे आ तो उहनां लोगों के उत्ते कार्रवाई भी होनी चाहिए आ, ता ही जिहड़ा आ सरकार दा काम पूरा हुंदा आ। लोगों के वास्ते बड़ी ख्याल रखने वाली गल होनी आ कि जिवें पिछलियां सरकारां पिछले सियासतदान डीलां कर गए भी असीं तुहाडा नां नहीं बचाउण दिंदे, जनतक नहीं करदे, तुसीं सानूं आह दे दिओ, असीं तुहाडा आह कर दिंदे आ। जज जिहड़े सीगे उस वेले दे सुप्रीम कोर्ट दे जज बनण दी खातर इह सीलबंद रिपोर्ट ही नप गए सीगे। सो इहो जिहा कुछ ना होवे इहदे वास्ते लोगों नूं जागदे रहना पैना आ, तां कि पंजाब दे विच नशियां कारण होई बर्बादी दे असल जिम्मेवार सलाखां पिछे पहुँचाए जा सकण। अखीर दे विच आपां गल्लबात करांगे पंजाब दे विच पए मींह दी, गड़ेमारी दी। फसल चाहे कणक सीगी, सरों सीगी, आलू सी, सब नूं नुकसान जिहड़ा पहुँचा आ। जिहड़ियां तस्वीरां वीडियोज़ पंजाब तों आ रहियां देख रहे हां कि आलूआं दीआं भरियां बोरियां पाणी दे विच खड़ियां पईआं खेतां दे विच, कणक जिहड़ी आ मींह पिआ, मींह तों बाद नेरी चली आ, जड़ां पोलियां होईआं कणक जिहड़ी आ विछी पई आ जमीन दे उत्ते, ते हाल तां इह वी हो गिआ कि पाणी विच भिज्जी कणक जदों बाद दे विच पाणी हेठां उतरिआ तां उहदे विच्चों ही पक्की कणक दे विच्चों सिट्टे जिहड़े आ उह उंगर पए आ, जिवें कि तुसीं पिछे तस्वीर विच देख रहे हां। किसान ने आसां लाईआं हुंदीआं भी मेरी फसल घर आऊगी, मैं आढ़तीए दे पैसे मोड़ूंगा, अगांह खर्चे दे जिहड़े आ बन्न सुब करूँगा, पर जदों फसल खेतों के खड़ी मीह के गर्क जाए तो खड़ी फसल दोबारा उग पवे तो किसान के पल्ले की पैना है आप सोच सकते हैं। उन्हें ठेका भी देना, उन्हें खादा का खर्चा भी देना, बीज का खर्चा भी देना, डीजल का खर्चा भी देना, तो होर मेहनत भी करनी है। यहोजा समय सरकार जो कह रही जी अं मुआवजा देवगी, केंद्र सरकार हजे कुछ कु नहीं रही, पंजाब सरकार वालों जिन्ना क मुआवजा देने की गल की जा रही है वो नाल घर नहीं पूरा होना, वो मुआवजा थोड़ा आ, उहदे नाल जो घाटा जिमीदारां नूं पिया आ उह पूरा नहीं हो सकता। इहो जिहे समें प्रवासियों नूं भी कुछ उद्यम करन दी लोड़ आ। बाहरले मुल्कां विच बैठे जिहड़े पंजाब दे पंजाब तों आए प्रवासी आ, उहनां दा भी फर्ज़ बणदा भी कुछ ना कुछ कीता जावे। असीं चत्ते पैर 24/7 पंजाब दी गल करदे आ, पंजाब दे वास्ते चिंतित रहिंदे आ, ते जेकर हुण पंजाब दे किसानां ते भीड़ पई आ तां असीं बहुत सौखियां इह कर सकदे आ कि जिहड़े उहनां तों ठेके ते ठेके लैणे आ, हाले लैणे आ, उन्हां विच रियायत की जा सकती है, उन्हां दे उत्ते बोझ घटाया जा सकता आ। ये सही लफ्ज़ां दे विच उन्हां दी बांह फड़न वाली गल जिहड़ी आ हो सकती है, वरना सुक्का ही कही जाणा कि असीं पंजाब दा बहुत भला लोचदे आ, पंजाब दी खैर सुख मंगदे आ, ये गल काफ़ी नहीं होनी। जदों मौका पिया कि असीं कुछ कर सकते हैं, असीं ठेका हाला घटा के उन्हां नूं रियायत दे सकते हैं, तो वह जरूर करनी चाहीदी आ, अपने भैण भरावां दी बांह जिहड़ी आ फड़नी चाहीदी है जी। इत्थे ही अज दा प्रोग्राम खत्म करन दी आग्या बख्शो, कल नूं फिर तुहाडी सेवा च हाज़र होवांगे। तद तक लई आप सब नूं प्यार सत्कार भरी सत श्री अकाल जी। साडा हर एक प्रोग्राम वेखण ते साडे नाल जुड़न लई सबसक्राइब करो चैनल पंजाबी, ते नोटिफिकेशन लई बैल आइकन वाले बटन ते क्लिक करो।